चार बेटियां ने जी। हाँ जी, तो एक मेरे फादर साहब ने, तो एक मेरी मम्मी ने जी। मेरा नाम करमजीत कौर है जी। ਕਿਹੜੀ ਜਗ੍ਹਾ ਤੁਸੀਂ ਰਹਿੰਦੇ ਹੋ ਤੇ ਕੀ ਹੋਇਆ? ਅਸੀਂ ਪਿੰਡ ਸੁਨਿਆਰੇ ਨੇ ਚੀਕਾ ਰੋਡ ਤੇ ਰਹਿੰਦੇ ਜੀ। ਕਿੰਨੇ ਬੱਚੇ ਆਪਣੇ? ਕੌਣ ਕੌਣ ਹੈ ਤੁਹਾਡੇ ਪਰਿਵਾਰ ਵਿੱਚ ਤੇ ਕੀ ਕਹਿਣਾ ਚਾਹੁੰਦੇ? ਮੇਰੀ ਚਾਰ ਬੇਟੀਆਂ ਨੇ ਜੀ। ਹਾਂਜੀ, ਤੇ ਇੱਕ ਮੇਰੇ ਫਾਦਰ ਸਾਹਿਬ ਨੇ, ਤੇ ਇੱਕ ਮੇਰੀ ਮੰਮੀ ਨੇ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ? ਕਿਵੇਂ ਖਰਚਾ ਵਗੈਰਾ ਤੁਸੀਂ ਕਿਹਾ? ਕੀ ਕਹਾਂ ਜੀ, ਖਰਚਾ ਬਹੁਤ ਹੋਇਆ ਵਾ। ਕੀ ਅਪੀਲ ਕੀ ਕਰਦੇ ਤੁਸੀਂ? ਕਹਿਣਾ ਕੀ ਚਾਹੁੰਦੇ? ਸਾਰਾ ਘਰ ਗੁਜ਼ਾਰ ਕਿਵੇਂ ਚੱਲਦਾ ਤੁਹਾਡਾ? ਮੇਰੇ ਸਹੁਰਾ ਸਾਹਿਬ ਤੇ ਮੈਂ ਹੀ ਚਲਾਉਂਦੇ ਸੀ ਜੀ। ਕਿਸ ਤਰ੍ਹਾਂ ਮਤਲਬ ਚਲਾਉਂਦੇ ਜੀ? ਮੈਂ ਕੋਠੀ 'ਚ ਘਰ ਦਾ ਕੰਮ ਕਰਦੀ ਹਾਂ ਜੀ, ਅਤੇ ਮੇਰੇ ਫਾਦਰ ਸਾਹਿਬ ਪਹਿਲਾਂ ਲੱਕੜ ਮੰਡੀ ਲੱਗੇ ਹੋਏ ਸੀਗੇ, ਹੁਣ ਉਹ 2 ਮਹੀਨੇ ਤੋਂ ਘਰ ਨੇ ਜੀ। ਹਾਂਜੀ, ਕਿਸ ਤਰ੍ਹਾਂ ਗੁਜ਼ਾਰਾ ਹੋ ਜਾਂਦਾ ਤੁਹਾਡਾ? ਚੱਲ ਜਾਂਦਾ ਗੁਜ਼ਾਰਾ? ਬਸ ਜੀ, ਹਲ ਤਾਂ ਜੋ ਵਾਰਸ ਨੇ ਦਵਾਈਆਂ 'ਤੇ ਹੀ ਲੱਗ ਰਿਹਾ ਸੀ। ਹਾਂਜੀ, ਕੀ ਅਪੀਲ ਕਰਨਾ ਚਾਹੁੰਦੇ ਤੁਸੀਂ? ਕਹਿਣਾ ਕੀ ਚਾਹੁੰਦੇ ਕਿਸੇ ਨੂੰ? ਬਸ ਜੀ, ਸਾਡੀ ਮਦਦ ਕੀਤੀ ਜਾਵੇ। ਮੇਰੇ 4 ਬੱਚੇ ਨੇ, ਸਾਡੇ ਅੱਗੇ ਪਿੱਛੇ ਹੋਰ ਕੋਈ ਨਹੀਂ ਹੈਗਾ ਕਰਨ ਵਾਲਾ ਸਾਡੇ ਘਰ ਦਾ। ਮੇਰੇ ਹਸਬੈਂਡ ਸੀ, ਉਹਨਾਂ ਦੀ ਵੀ ਡੈਥ ਹੋ ਗਈ, ਉਹ 3 ਸਾਲ ਤੋਂ, ਪਿਛਲੇ 3 ਸਾਲ ਤੋਂ ਬੈਠਦੇ ਸੀਗੇ। ਕਿੱਦਾਂ ਦੀ ਮਦਦ ਤੁਸੀਂ ਅਪੀਲ ਕਰਦੇ? ਕਿੱਦਾਂ ਦਾ ਕੀ ਕਰਜ਼ਾ ਤੁਹਾਡੇ 'ਤੇ ਹੈ? ਕਿੱਦਾਂ ਦਾ ਰਾਸ਼ਨ ਪਾਣੀ? ਕਿੱਦਾਂ ਦੀ ਤੁਸੀਂ ਅਪੀਲ ਕਰਦੇ? ਬਸ ਜੀ, ਮੇਰੇ ਬੱਚੇ ਪੜ੍ਹਨ 'ਚ ਹੁਸ਼ਿਆਰ ਨੇ, ਇਹਨਾਂ ਦੀ ਹੈਲਪ ਕੀਤੀ ਜਾਵੇ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਬਖਸ਼ੀਸ਼ ਸਿੰਘ ਜੀ, ਪਿੰਡ ਸੁਨਹਿਰੇੜੀ, ਪੰਚਾਇਤ ਮੈਂਬਰ ਹਾਂ ਮੈਂ ਪਿੰਡ ਦਾ ਮੌਜੂਦਾ। ਅਤੇ ਅੱਜ ਜੋ ਸਾਡੇ ਇਸ ਪਰਿਵਾਰ ਨਾਲ ਦੁਰਘਟਨਾ ਹੋਈ ਆ, ਬਹੁਤ ਮਾੜੀ ਹੋਈ ਆ, ਹੱਥੋਂ ਵੱਧ ਮਾੜੀ ਹੋਈ ਆ। ਇਹਦੇ ਵਿਚਾਰੇ ਦੀਆਂ 4 ਲੜਕੀਆਂ ਸਨ, ਅਤੇ ਪਹਿਲੀ ਵੱਡੀ 10ਵੀਂ 'ਚ ਪੜ੍ਹਦੀ ਆ, 1 8ਵੀਂ 'ਚ ਪੜ੍ਹਦੀ ਆ, ਉਹ 2 ਤੋਂ ਛੁੱਟੀਆਂ, ਕਮਾਉਣ ਵਾਲਾ ਕੋਈ ਨਹੀਂ, 2 ਸਾਲ ਹੋ ਗਏ ਮੰਜੇ 'ਤੇ ਪਏ ਨੂੰ। ਦਵਾਈ ਬੂਟੀ ਇਹਦੇ ਪਿਤਾ ਜੀ ਨੇ ਕਰਾਈ ਹੈ, ਸੁਖਦੇਵ ਸਿੰਘ ਨੇ, ਬਹੁਤ ਔਖੀ, ਜਿਹਦੇ ਕੋਲੋਂ ਅੱਜ ਤੱਕ ਦਵਾਈ ਵੀ ਨਹੀਂ ਪੂਰੀ ਹੋ ਸਕੀ ਅਤੇ ਮਕਾਨ ਬਣਾਉਣਾ ਹੀ ਕੀ ਸੀ। ਅਤੇ ਇੰਨੀ ਜ਼ਿਆਦਾ ਮੰਦੀ ਹਾਲਤ ਆ ਵੀ ਅਸੀਂ ਕਹਿਣ ਤੋਂ ਗੁਰੇਜ਼ ਕਰਦੇ ਹਾਂ ਵੀ ਕਹਿ ਨਹੀਂ ਸਕਦੇ ਇੰਨੀ। ਹੁਣ ਮਕਾਨ ਸਾਰਾ ਇਹਦਾ ਵੇਖੋ ਵਿੱਚ ਡਿੱਗ ਚੱਲਿਆ, ਵਿੱਚ ਅੰਦਰ ਵੜਨ ਨੂੰ ਜੀ ਨਹੀਂ ਕਰਦਾ, ਮਕਾਨ ਵੀ ਕਿਹੜੇ ਵੇਲੇ ਡਿੱਗ ਜਾਏ, ਇੰਨੀ ਬਰਸਾਤ ਦੇ ਬਾਵਜੂਦ ਰੱਬ ਨੇ ਮਿਹਰ ਕੀਤੀ, ਚਲੋ ਨਹੀਂ ਡਿੱਗਿਆ। ਇਹਦੀ ਵਿਚਾਰੇ ਦੀ ਲੜਕੀਆਂ ਵਿਚਾਰੀਆਂ ਬਗਾਨਾ, ਤੁਹਾਨੂੰ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਇਹਦੇ ਮਕਾਨ ਦੀ ਸਹਾਇਤਾ ਕੀਤੀ ਜਾਵੇ, ਇਹਨੂੰ ਰਾਸ਼ਨ ਪਾਣੀ ਦਿੱਤਾ ਜਾਵੇ। ਸਰਕਾਰ ਕੋਈ ਘਾਟਾ ਨਹੀਂ, ਕੋਈ ਸੱਜਣ ਪਨਵਦੇ ਸੱਜਣ ਸੁਣਦੇ ਹੋਣਗੇ ਕਿਤੇ, ਜਿੱਥੋਂ ਤੱਕ ਮੇਰੀ ਆਵਾਜ਼ ਜਾਵੇ, ਜੋ ਵੀ ਕਿਸੇ ਦਾ ਤਿਲ ਫੁੱਲੋ, ਇਹਦੀ ਮਦਦ ਵੱਧ ਤੋਂ ਵੱਧ ਵਿਚਾਰੇ ਗਰੀਬ ਦੀ ਕੀਤੀ ਜਾਵੇ, ਜਾਂ ਇਹ ਆਪਣਾ ਟਾਈਮ ਪਾਸ ਕਰੇ। ਕਮਾਉਣ ਵਾਲਾ ਕੋਈ ਨਹੀਂ ਜੀ, ਬਜ਼ੁਰਗ ਹੈ ਵਿਚਾਰਾ ਜੀ, ਇਹਦਾ ਡੈਡੀ ਉਹਦਾ, ਇਹਦੀ ਵੀ ਬਹੁਤ ਪੁਰਾਣਾ ਚਿਰ ਹੋ ਗਿਆ, ਸੱਟ ਲੱਗ ਗਈ, ਇਹਦੀ ਬਾਂਹ ਨਹੀਂ ਕੰਮ ਕਰਦੀ, ਐਕਸੀਡੈਂਟ ਹੋ ਗਿਆ ਸੀ, ਇੱਕ ਹੀ ਹੱਥ ਹੈ ਇਹਦਾ, ਮੋਟਰਸਾਈਕਲ ਵੀ ਚੱਲਦਾ ਇਹਦੇ ਕੋਲ। ਕੋਈ ਜਿਹੜੀ ਜਗ੍ਹਾ 'ਚ ਬੈਠੇ ਹੈ ਵੀ ਜਗ੍ਹਾ ਬਗਾਨੀ ਆ, ਘਰ ਦੀ ਜਗ੍ਹਾ ਕੋਈ ਨਹੀਂ ਹੈਗੀ, ਕੋਈ ਇਹਨਾਂ ਨੂੰ ਪ੍ਰੋਫਿਟ ਕੋਈ ਨਹੀਂ ਹੈ, ਪ੍ਰੋਫਿਟ ਮਿਲਦਾ ਸਰਕਾਰ ਵੱਲੋਂ। ਹਾਂ, ਪਿਛਲੇ ਸੀ ਉਹ ਵੀ ਥੋੜ੍ਹੇ ਬਹੁਤੇ ਮੇਰੇ ਖਿਆਲ ਕੱਟੇ ਹੀ ਗਏ, ਉਹ ਵੀ ਪੂਰੇ ਨਹੀਂ ਮਿਲਦੇ। ਮੈਂ ਵੀ ਕੋਸ਼ਿਸ਼ ਕਰਕੇ ਬਹਿ ਗਿਆ, ਸਾਡੀ ਵੀ ਸਰਕਾਰ ਕੋਈ ਨਹੀਂ ਸੁਣਵਾਈ ਕਰ ਰਹੀ, ਜਿਨ੍ਹਾਂ ਦੇ ਕਾਰਡ ਕੱਟੇ ਗਏ ਆ ਵੀ ਗਰੀਬਾਂ ਨੂੰ ਕਣਕ ਦਿੱਤੀ ਜਾਵੇ, ਚਲੋ ਪੇਟ ਭਰ ਕੇ ਤਾਂ ਲੋਕ ਸੌਣ। ਹੁਣ ਵੇਖੋ ਜੀ, 4 ਲੜਕੀਆਂ, ਫਿਰ 2 ਜੀ ਆਪ ਹੋ ਗਏ, 6 ਹੋ ਗਏ, 9 ਹੋ ਗਈ, 7ਵੀਂ, ਇਹ ਕਿੱਥੋਂ ਲਿਆਵੇ ਵਿਚਾਰਾ ਇੱਕ ਹੱਥੇ ਦਾ? ਬਹੁਤ ਮੁਸ਼ਕਲ, ਇੰਨੀ ਤਾਂ ਪਰਮਾਤਮਾ ਕਿਸੇ ਨਾਲ ਨਾ ਕਰੇ ਜਿਹੜੀ ਇਹਦੇ ਨਾਲ ਹੋਈ। ਅਤੇ ਜਿੱਥੇ ਵੀ ਮੇਰੀ ਆਵਾਜ਼ ਜਾਂਦੀ, ਕੋਈ ਦਾਨੀ ਸੱਜਣ ਜਾਂ ਹੋਰ ਵੀ ਇਹਦੀ ਮਦਦ ਕਰਨ ਵਿਚਾਰੇ ਦੀ, ਜਿੰਨੀ ਹੋ ਸਕੇ। देर है पर हनेर नहीं। कि तुसी परेशान हो, आज ही संपर्क करो दुखी भैन भरा दे सच्चे हमदर्द बाबा अफजल खान, 9899984580। गेट एक्स लव बैक इन योर लाइफ। परेशानी जिवे व्याह विच रुकावट, खोया प्यार वापस पाउणा, पति पत्नी विच झगड़ा, सौतन दुश्मन तो छुटकारा, विदेश यात्रा, इमीग्रेशन मसले, औलाद सुख, बुरे सुपने, बीमारी विच दवा दा ना लगना, लाटरी नंबर पाओ भावे 649 होवे या मेगा मिलियन, हर जगह तो निराश ते धोखा खा चुके दुखी भैन भरा एक बार जरूर संपर्क करो। मैं तुहानू खून दे हंजू नहीं रोण देंगा, इट्स माई प्रोमिस। बाबा अफजल खान, 9899984580।